ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਦੇ ਮਕਸਦ ਨਾਲ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੁਲਿਸ ਚੌਕੀ ਦੁਸਾਂਝ ਕਲਾਂ ਦੇ ਇੰਚਾਰਜ ASI ਦਲਜੀਤ ਕੁਮਾਰ ਵੱਲੋਂ ਪਿੰਡ ਮਤਫੱਲੂ ਵਿਖੇ ਪੁਲਿਸ ਪਬਲਿਕ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਪਿੰਡ ਦੇ ਸਰਪੰਚ, ਪੰਚ ਸਾਹਿਬਾਨਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ASI ਦਲਜੀਤ ਕੁਮਾਰ ਨੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਉਨ੍ਹਾਂ ਦੇ ਗੁਆਂਢ ਵਿੱਚ ਜਾਂ ਫਿਰ ਪਿੰਡ ਵਿੱਚ ਕੋਈ ਵਿਅਕਤੀ ਨਸ਼ਾ ਵੇਚਣ ਦਾ ਧੰਦਾ ਕਰਦਾ ਹੈ ਤਾਂ ਉਹ ਤੁਰੰਤ ਹੀ ਪੁਲਿਸ ਨੂੰ ਸੂਚਿਤ ਕਰਨ ਤਾਂ ਜੋ ਉਕਤ ਵਿਅਕਤੀ ਖਿਲਾਫ਼ ਸਖ਼ਤ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ। ਉਨ੍ਹਾਂ ਸਮੂਹ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ਿਆਂ ਦਾ ਤਿਆਗ ਕਰ ਆਪਣੇ ਉਚਲੇ ਭਵਿੱਖ ਬਾਰੇ ਸੋਚਣ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨਾਲ ਪੂਰਨ ਸਹਿਯੋਗ ਦੇਣ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਜੋ ਮੁਹੱਲੇ ਦੇ ਨੇੜੇ ਸ਼ਰਾਬ ਦਾ ਠੇਕਾ ਹੈ ਉਸ ਨੂੰ ਉੱਥੋਂ ਚੁਕਵਾਇਆ ਜਾਵੇ। ਇਸ ਮੌਕੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਮੇਰੇ ਕੋਲ ਪਿੰਡ ਮਤਫੱਲੂਆਂ ਪਿੰਡ ਦੇ ਕੁਛ ਨੌਜਵਾਨ ਬੱਚਿਆਂ ਦੇ ਨਸ਼ਾ ਕਰਨ ਬਾਰੇ ਜਿਹੜੀਆਂ ਸ਼ਿਕਾਇਤਾਂ ਜਾ ਰਹੀਆਂ ਸੀਗੀਆਂ, ਜਿਹਦੇ ਸੰਬੰਧੀ ਮੈਂ ਪਿੰਡ ਦੀ ਪੰਚਾਇਤ ਨਾਲ ਮਿਲ ਕੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਸੀਗਾ ਜੋ ਅਸੀਂ ਪਿੰਡ ਰੱਖੀ ਸੀ, ਅਤੇ ਮੈਂ ਇੱਥੋਂ ਇਹਨਾਂ ਪੰਚਾਇਤ ਦੇ ਨਾਲ ਇੱਥੇ ਅੱਜ ਜਿਹੜੀ ਬੀਬੀਆਂ ਵੀ ਇਕੱਠੀਆਂ ਹੋਈਆਂ ਅਤੇ ਨੌਜਵਾਨ ਪੀੜ੍ਹੀ ਵੀ ਇਕੱਠੀ ਕੀਤੀ ਗਈ ਹੈ, ਜਿਹਨੂੰ ਅਸੀਂ ਨਸ਼ਿਆਂ ਪ੍ਰਤੀ ਅੱਜ ਜਾਗਰੂਕ ਕੀਤਾ। ਜਿਹੜੇ ਨਸ਼ੇ ਆ ਇਹਨਾਂ ਜ਼ਿੰਦਗੀ ਖਰਾਬ ਹੋ ਰਹੀ ਹੈ, ਘਰ ਖਰਾਬ ਹੋ ਰਹੇ ਆ, ਸਾਰੇ ਬੱਚੇ ਨਸ਼ਾ ਛੱਡਣ। ਅਤੇ ਮੈਂ ਸਮੂਹ ਪੰਚਾਇਤ ਨੂੰ ਵੀ ਬੇਨਤੀ ਕੀਤੀ ਆ ਕਿ ਜੇਕਰ ਕੋਈ ਬੱਚਾ ਨਸ਼ਾ ਕਰਦਾ ਤੁਹਾਡੇ ਧਿਆਨ 'ਚ ਆਉਂਦਾ ਤਾਂ ਤੁਸੀਂ ਮੇਰੇ ਕੋਲ ਚੌਂਕੀ ਲਿਆ ਆ ਕੇ ਮੇਰੇ ਧਿਆਨ 'ਚ ਲਿਆਓ, ਬੇਸ਼ੱਕ ਬੱਚੇ ਨੂੰ ਮੇਰੇ ਕੋਲ ਲੈ ਕੇ ਆਓ, ਅਸੀਂ ਆਪਣੀ ਸਰਕਾਰੀ ਗੱਡੀ 'ਚ ਬਿਨਾਂ ਕਿਸੇ ਖਰਚੇ ਤੋਂ ਉਹਨੂੰ ਇਲਾਜ ਲਈ ਸੰਬੰਧਿਤ ਹਸਪਤਾਲ ਜਿਹੜਾ ਦਾਖਲ ਕਰਾਵਾਂਗੇ, ਉਹਦਾ ਇਲਾਜ ਕਰਾਵਾਂਗੇ। ਜਿਹੜੇ ਸਰਕਾਰ ਦੀਆਂ ਵੀ ਕਾਫੀ ਸਖ਼ਤ ਹਦਾਇਤਾਂ ਨੇ ਨਸ਼ੇ ਪ੍ਰਤੀ, ਸਾਡੇ ਸੀਨੀਅਰ ਅਫਸਰ ਬਲਾ ਵੱਲੋਂ ਵੀ ਵਾਰ ਵਾਰ ਸਾਨੂੰ ਹਦਾਇਤਾਂ ਆਉਂਦੀਆਂ ਕਿ ਨਸ਼ਾ ਜਿਹੜਾ ਖਤਮ ਕੀਤਾ ਜਾਵੇ, ਜੋ ਅਸੀਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸੀਨੀਅਰ ਅਫਸਰ ਬਲਾ ਦੀ ਹਦਾਇਤਾਂ ਅਨੁਸਾਰ ਅੱਜ ਪਿੰਡ ਮਤਫੱਲੂਆਂ ਚੌਂਕੀ ਸਾਂਝ ਵਾਲਾ ਥਾਣਾ ਗ੍ਰਾਮ ਪੁੱਜ ਕੇ ਪਿੰਡ ਦੀ ਪੰਚਾਇਤ ਅਤੇ ਹੋਰ ਮੁੱਖਮੰਤਰੀ ਸੱਜਣਾਂ ਨਾਲ ਜਿਹੜੀ ਆ ਮੀਟਿੰਗ ਕੀਤੀ ਹੈ, ਅਤੇ ਇਹਨਾਂ ਦੀਆਂ ਵੀ ਕਾਫੀ ਗੱਲਾਂ ਸੁਣੀਆਂ ਅਤੇ ਕਾਫੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ।